सत श्रीकाल जी, अब तस्वीर तुम्हें दिखा पहुंचे हैं। मार्ग कड़ा है, मार्ग आ गढ़ शंकर तो ज कहते बंग्या तो श्री आनंदपुर साहब का मार्ग है। वह तस्वीर तुम्हें आप दिखाने अज के किस तरह के हालात ने इस मार्ग के। पहले तस्वीर दिखा दौ सीधी कि हालात किस तरह के ने, क्योंकि थोड़े ध्यान आप लिया देना चाहते हैं कि ये वो मार्ग है जिहड़ा दो ताकतों जोड़ता है। तो नाल ही अगे माता नैनी देवी का मंदिर है उस पास में, ये जी रोड जाती है। तो जिस दे हालात पिछले लंबे समय तो ज्यों दे त्यों बने हुए ने, हालात तुहानू किहो जिहे ने ये तस्वीर तुहाडे नाल आपां सांझियां कर रहे हैं। लगातार तस्वीर इस करके सांझियां कर रहे हैं कि आपां हालात दिखा दिए, क्योंकि जे इस पास्यों गल की जाए तो बिल्कुल थल्यों हालात दिखा दिए। घट्टो घट्ट 3 तो 4 तो 5 फुट डूंगा होगा रोड तो, 5 फुट डूंगा नाल खड्डे बने हुए हैं। एक खड्डा नहीं है, इस तरह के किन्ने ही खड्डे ने रास्ते में, जिहड़े तुहानू तस्वीर आपां नाल दी नाल वो भी दिखावांगे। तो हालात ये देख के की लगता कि किन्ने का साड़ियाँ ज पिछलिया सरकार कह लिए, क्योंकि हालात तो अज तो नहीं है, चाहे पिछले सरकार की गल कर लिए चाहे मौजूदा सरकार की गल कर लिए, हालात ज्यों दे त्यों बने हुए हैं। क्योंकि इस हल्के जे गल की जाए इस रोड नूं, जिदा कहिंदे ने कि कई घर का परौणा भुखा रह जाता है, शायद इस रोड के नाल अजिहा ही बिल्कुल कुछ होया है। ये कई घर की परौणी है जिहड़ी भुखी पई है, उस तरह पई है, क्योंकि इस रोड दे नूं 4 जिहड़े ने विधानसभा हल्के लगते हैं। हल्के कहड़े लगते हैं वह भी तुम्हें दस देंगे। नवांशहर, शहीद भगत सिंह नगर, वो इस रोड नूं लगता है। तो नाल ही इस दे गढ़ शंकर, जिथों डिप्टी स्पीकर ने साढ़े जय सिंह रोड़ी, तो नाल ही जगह श्री आनंदपुर साहब, जिथों साढ़े मंत्री ने मंत्री हरजोत सिंह बैंस, तो उस गल की जाए रोपड़ की। रोपड़ हल्का भी इस रोड नूं लगता है, सड़क नूं लगता है। तो जिथों के जोड़े MLA ने दिनेश चड्ढा ने, जो कि श्री आनंदपुर साहब के इलाके के नूरपुर के जमपल ने, बिल्कुल हालात अजे होए पे ने। जिथे 4 विधानसभा हल्के लगते हैं, 2 जिले लगते हैं इनू, पर अज हालात जो तुम्हें दिखा रहे रोड के आ हालात होए पे ने। किस तरह गड्डिया, जिस तरह वो गड्डी आ रही है, जेकर इन्हें पास देना हो गड्डी उस पास जाऊगी तो गड्डी का कोई ना कोई गड्डी का ड्राइवर का नुकसान भी होगा, गड्डी का नुकसान भी होगा। देखो बिल्कुल टायर देखो कितों लंघ रहे हैं, ये हालात ने। क्योंकि जदों रोड के उत्तों लंघना है तो इस तरह के हालात इतने हो जाते हैं, क्योंकि सड़क बड़ी छोटी है, 2 गड्डिया क्रॉस नहीं होती है, तो धूड़ उड़ती रहा। यह भी तस्वीरें तुम देख सकते हो, लाइव तस्वीर लगातार तुम्हें दिखा रहे हैं, क्योंकि मकसद साडा एक ही है तस्वीर दिखाने का कि शायद इस खबर तो बाद हल्के किसी हल्के MLA उठूगा या किसी हल्के की सरकार जो भी आ शायद किसी सोझी आऊगी, कोई इस पास ध्यान दूगा जिस दे नाल आन जाने वाले राहगीर का, क्योंकि तख्त श्री केसगढ़ साहब में भी ये रोड जाती है, और लोगों का भला हो सकता है। क्योंकि इस तो पहले सानू पैदल कुछ राहगीर मिले, वो राहगीर का कहना सीगा कि पैदल आना भी बड़ा औखा है, क्योंकि सिंगल रोड है, डर लगता है कि गड्डी ना कोई उत्ते चाढ़ दे। इस तरह जेकर पिछे तक जाइए तस्वीर हरे सारिया अजिहियां ने, डरावनिया तस्वीर ने, जिथे लगता है कि सड़क घटते मौत का खूह ज़्यादा लगता है। तस्वीर इस पास हूँ दिखा के कोशिश करूँगा आप इस पास दिखाने की, अवारा पशु भी आपको दिखाने। इस रोड के उत्ते मुश्किल भरिया रोड है, ये किस तरह की तस्वीर ने वो तुम्हें लगातार आप दिखा रहे हैं। आ देख सकते हो आप थले उतर के टोए दिखाने की कोशिश कर रहे हैं भी कि डूंगा इतों कि इतों डूंगा है। तो जेकर गल की जाए जेकर गल की जाए तो हालात कहो जे ने इत्थे, जिथे सड़क नूं लैके गल की जाए, चाहे आ गड्डी दिखा दो लंघ दी, ये तस्वीर तुम्हें दिखा रहे हैं खड्डिया तस्वीर, कहते आ गड्डी दिखा दो इस पासे दिखा दी। आ हालात बने हुए हैं इस रोड के, इस रोड के तुम हालात दिखाने के लिए अब पहुंचे हैं। साड़ी लिविंग इंडिया टीम इतने पहुंची है, क्योंकि साडा अजी फर्ज समझ आए कि आप अज फर्ज नभा दे, पहले ये हालात दसीए, ट्रकों वाले के हालात दसीए, बसों वाले के हालात दसीए, तो दो जोड़े वाहीकल होंगे ने, 2 पहिया वाहीकल के आप हालात दसीए तो दिखाने की, आप हालात दिखाने की कोशिश कर रहे हैं कि इतने किस तरह इन्होंने उत्ते भी कंडे मोहरे किस तरह इन्होंने उत्ते गुजरती होगी, बीतती होगी, जो ये लोग टैक्स नहीं भरते की नहीं करते, जो ये सारे अप टैक्स ही भर रहे हैं, सहू कर रहे हैं, पर यह रोड इन्हों क्यों नहीं जी बन के क्यों नहीं आ रही, उत्ते आ जाओ। तो यह तस्वीर दिखाने लिए लगातार तस्वीरें तुम्हें दिखाने लिए आप पहुंचे थे, तुम्हें होर भी तस्वीर आप लगातार नाल स्क्रीन पर दिखाते रहेंगे कि पूरी रोड के हालात की है। कितना कितने हूँ आप एक बेनती सरकार जरूर करा कि भावें कि
ਇੱਥੋਂ ਸਰਕਾਰਾਂ ਲੰਘ ਚੁੱਕੇ ਨੇ, ਅਕਾਲੀ ਦਲ ਇੱਥੇ ਰਹਿ ਚੁੱਕਾ ਹੈ, ਅਕਾਲੀ ਦਲ ਲੰਘ ਚੁੱਕਾ ਇੱਥੋਂ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਕਾਂਗਰਸ ਸਰਕਾਰ ਲੰਘ ਚੁੱਕੀ ਆ, ਬੀਜੇਪੀ ਅਤੇ ਅਕਾਲੀ ਦਲ ਭਾਈਵਾਲ ਸਰਕਾਰਾਂ ਸੀਗੀਆਂ, ਬਸਪਾ ਦੇ ਵੀ ਜਿਹੜੇ ਇੱਕ ਵਿਧਾਇਕ ਨੇ ਉਹ ਵੀ ਹੁਣ ਮੌਜੂਦਾ ਵਿਧਾਇਕ ਹੈਗੇ ਨੇ, ਨਛੱਤਰਪਾਲ, ਡਾਕਟਰ ਨਛੱਤਰਪਾਲ ਜੀ। ਅਤੇ ਜੇਕਰ ਹੋਰ ਗੱਲ ਕੀਤੀ ਜਾਵੇ, ਤਿੰਨ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਉਹ ਇਸ ਰੋਡ ਨੂੰ ਲੱਗਦੇ ਆ, ਕੀ ਦੇਖਣਾ ਬਣਦਾ ਹੈ ਕਿ ਇਸ ਰੋਡ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੋਈ ਟ੍ਰੀਟਮੈਂਟ ਮਿਲਦਾ ਹੈ ਜਾਂ ਰੋਡ ਇਸੇ ਤਰ੍ਹਾਂ ਬਿਮਾਰ ਰਹਿੰਦੀ ਹੈ। ਕਿਉਂਕਿ ਜੇਕਰ ਗੱਲ ਕੀਤੀ ਜਾਵੇ ਪਿਛਲੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਉਹਨਾਂ ਦੀ ਗੱਲ ਜੇ ਨਾ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਕਹਾਣੀ ਅਧੂਰੀ ਰਹਿ ਜੂਗੀ। ਕਿਉਂਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਰੀ ਨਿਤਿਨ ਗਡਕਰੀ ਤੋਂ ਜੋ ਕਿ ਭਾਜਪਾ ਦੇ ਮੰਤਰੀ ਨੇ, ਉਹਨਾਂ ਵੱਲੋਂ ਨੀਂਹ ਪੱਥਰ ਰਖਾਇਆ ਗਿਆ ਸੀ, ਉਹਨਾਂ ਨੂੰ ਨਾਲ ਲੈ ਕੇ ਨੀਂਹ ਪੱਥਰ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਰੱਖਿਆ ਗਿਆ ਸੀ ਕਿ ਇਸ ਸੜਕ ਨੂੰ 4 ਲੈਨ ਸੜਕ ਜਿਹੜੀ ਹੈ ਉਹ ਬਣਾਇਆ ਜਾਊਗਾ। ਕਿਉਂਕਿ ਚੋਣਾਂ ਸੀਗੀਆਂ, ਵੋਟਾਂ ਸੀ ਉਦੋਂ, ਕੀ ਉਹ ਸਿਰਫ ਇੱਕ ਸਟੰਟ ਸੀਗਾ, ਚੋਣਾਂ ਦਾ ਸਟੰਟ ਸੀਗਾ, ਵੋਟਾਂ ਦਾ ਸਟੰਟ ਸੀਗਾ, ਇਹ ਵੱਡਾ ਜਿਹੜਾ ਇੱਕ ਸਵਾਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਿਹੜੇ ਖੜ੍ਹਾ ਕਰ ਗਏ ਨੇ। ਕਿਉਂਕਿ ਉਸ ਤੋਂ ਬਾਅਦ ਇਹ ਰੋਡ ਜਿਉਂ ਦਾ ਤਿਉਂ ਹੈ, ਇਸ ਰੋਡ ਦੇ ਉੱਤੇ ਸਿਰਫ ਨੀਂਹ ਪੱਥਰ ਉਹ ਜ਼ਰੂਰ ਰੱਖਿਆ ਗਿਆ ਉੱਥੇ, ਉਸ ਤੋਂ ਬਾਅਦ ਇਸ ਰੋਡ ਦੇ ਉੱਤੇ ਦਾ ਕੋਈ ਕੰਮ ਹੁੰਦਾ ਦਿਖਾਈ ਨਹੀਂ ਦਿੱਤਾ। ਅਤੇ ਆਪਾਂ ਜ਼ਰੂਰ ਇਹ ਕਹਿ ਸਕਦੇ ਹਾਂ ਕਿ 86 ਰੋਟੀਆਂ ਜਿਹੜੀਆਂ ਨੇ ਉਹ ਹਰ ਵਾਰ ਇਸ ਰੋਡ ਦੇ ਉੱਤੇ ਜ਼ਰੂਰ ਸੇਕੀਆਂ ਜਾਂਦੀਆਂ ਨੇ, ਪਰ ਇਸ ਰੋਡ ਦੇ ਉੱਤੇ, ਇਸ ਸੜਕ ਦੇ ਉੱਤੇ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਹੁਣ ਦੇਖਣਾ ਬਣਦਾ ਹੈ ਕਿ 2 ਸਾਲ ਆਮ ਆਦਮੀ ਪਾਰਟੀ ਦੇ ਲੰਘ ਚੁੱਕੇ ਨੇ, ਆਮ ਆਦਮੀ ਪਾਰਟੀ ਨੂੰ ਇੱਥੋਂ ਸੇਧ ਲੈ ਲੈਣੀ ਚਾਹੀਦੀ ਹੈ, ਕੋਈ ਸਿੱਖ ਲੈ ਲੈਣੀ ਚਾਹੀਦੀ ਹੈ ਕਿ ਇਸ ਰੋਡ ਨੂੰ ਘੱਟੋ ਘੱਟ ਮੁਕੰਮਲ ਕੀਤਾ ਜਾਵੇ, ਘੱਟੋ ਘੱਟ ਰੋਡ ਦੇ ਉੱਤੇ ਸੇਫਟੀ ਜ਼ਰੂਰ ਲਗਾਈ ਜਾਵੇ। ਜਿਸ ਤਰ੍ਹਾਂ ਦੇ ਹਾਲਾਤ ਰੋਡ ਦੇ ਹੋਏ ਪਏ ਨੇ ਇਹ ਬੜੇ ਚਿੰਤਾਜਨਕ ਹੈ। ਇਸ ਕਰਕੇ ਰੋਡ ਨੂੰ ਕਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਟ੍ਰੀਟ ਕੀਤਾ ਜਾਂਦਾ ਇਹ ਦੇਖਣਾ ਬਣਦਾ, ਕਿਉਂਕਿ 3 ਸਰਕਾਰ ਵੀ ਆਮ ਆਦਮੀ ਪਾਰਟੀ ਦੀ ਹੈ ਅਤੇ 3 ਵਿਧਾਇਕ ਨੇ ਜਿਹੜੇ ਉਹ ਵੀ ਆਮ ਆਦਮੀ ਪਾਰਟੀ ਦੀ ਹੈ। ਹੁਣ ਆਉਣ ਵਾਲੇ ਸਮੇਂ ਦੇਖਣ ਬਣਦਾ ਹੈ ਕਿ ਕੀ ਕੋਈ ਇਸ ਰੋਡ ਦੇ ਵੱਲ ਧਿਆਨ ਦਿੰਦਾ ਹੈ ਜਾਂ ਰੋਡ ਉਸੇ ਤਰ੍ਹਾਂ ਆਪਣੀ ਬਿਮਾਰੀ ਜਿਹੜੀ ਆ ਇਸੇ ਤਰ੍ਹਾਂ ਕੱਟਦੀ ਆ। ਕਿਉਂਕਿ ਲਗਾਤਾਰ ਇੱਥੇ ਰੋਡ ਦੇ ਉੱਤੋਂ ਹੋਲਾ ਮਹੱਲੇ ਦੀ ਸੰਗਤਾਂ ਹੋਵੇ ਜਾਂ 2 ਤਖਤਾਂ ਨੂੰ ਜੋੜਨ ਦੀ ਗੱਲ ਹੋਵੇ ਜਾਂ 3 ਇੱਥੇ ਮਾਤਾ ਦੇ ਮੰਦਰ ਨੂੰ ਜਾਣ ਦੀ ਗੱਲ ਹੋਵੇ ਅਤੇ ਨਾਲ ਹੀ ਇਸ ਰੋਡ ਨੂੰ ਲੱਗਦੇ ਹੋਵੇ 4 ਵਿਧਾਨ ਸਭਾ ਹਲਕੇ, ਪਰ ਰੋਡ ਦੇ ਹਾਲਾਤ ਇਸ ਤਰ੍ਹਾਂ ਦੇ ਹੋਣ ਤਾਂ ਕਿਤੇ ਨਾ ਕਿਤੇ ਵੱਡੀ ਸ਼ਰਮ ਦੀ ਜਿਹੜੀ ਗੱਲ ਹੈ ਉਹ ਰਹਿ ਜਾਂਦੇ ਨੇ। ਹੁਣ ਜਿਹੜੇ ਮੌਜੂਦ ਨੇ ਇੱਥੇ ਇਸ ਰੋਡ ਨੂੰ ਲੱਗਦੇ ਨੇ, ਇੱਕ ਮੈਂ ਦੁਬਾਰਾ ਰਿਪੀਟ ਕਰਦਾ, ਜਿਹੜੇ ਇੱਕ ਤਾਂ ਡਿਪਟੀ ਸਪੀਕਰ ਨੇ, ਇਸ ਤੋਂ ਪਹਿਲਾਂ ਸਪੀਕਰ ਜਿਹੜੇ ਸੀਗੇ ਪਿਛਲੀ ਸਰਕਾਰ ਦੇ ਵਿੱਚ ਉਹ MLA ਸੀਗੇ, ਉਹਨਾਂ ਨੂੰ ਵੀ ਇਹੀ ਰੋਡ ਲੱਗਦਾ ਸੀ। ਹੁਣ ਇਹੀ ਜਿਹੜੀ ਰੋਡ ਹੈ ਜੋ ਇਹਨਾਂ ਨੂੰ ਜਿਹੜੇ ਇਲਾਕਾ ਲੱਗਦਾ ਉਹਨਾਂ ਦੇ ਫਿਰ ਡਿਪਟੀ ਸਪੀਕਰ ਨੇ ਅੱਗੇ। ਅਤੇ ਦੂਜੇ ਬਾਅਦ ਗੱਲ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਗੱਲ ਕੀਤੀ ਜਾਵੇ ਤਾਂ ਮੰਤਰੀ ਨੇ, ਸਰਕਾਰ ਵੀ ਉਹਨਾਂ ਦੀ ਹੈ ਅਤੇ ਮੰਤਰੀ ਨੇ ਸਰਕਾਰ ਦੇ ਵਿੱਚ। ਅਤੇ ਤੀਜੀ ਗੱਲ ਕੀਤੀ ਜਾਵੇ ਦਿਨੇਸ਼ ਚੱਡਾ ਜੀ ਦੀ ਗੱਲ ਕੀਤੀ ਜਾਵੇ, ਰੋਪੜ ਦੇ ਜਿਹੜੇ ਵਿਧਾਇਕ ਨੇ ਉਹ MLA ਨੇ, ਇੱਕ MLA ਇੱਕ ਮੰਤਰੀ ਇੱਕ ਡਿਪਟੀ ਸਪੀਕਰ ਹੈ। ਦੇਖਣਾ ਬਣਦਾ ਕਿ ਸਰਕਾਰ ਵੀ ਇਹਨਾਂ ਦੀ ਹੈ ਕਿ ਇਹ ਪਿਛਲੀਆਂ ਸਰਕਾਰਾਂ ਦੀ ਗਲਤੀ ਤੋਂ ਕੋਈ ਸੇਧ ਲੈਂਦੇ ਆ ਜਾਂ ਇਸ ਰੋਡ ਉਸੇ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਪਈ ਆ ਇਸੇ ਤਰ੍ਹਾਂ ਪਈ ਰਹਿੰਦੀ ਹੈ। ਕਵਰ ਲੱਗਣ ਤੋਂ ਬਾਅਦ ਕੀ ਕੁਝ ਅਸਰ ਹੁੰਦਾ ਆਪਾਂ ਉਹ ਵੀ ਦਿਖਾਵਾਂਗੇ, ਪਰ ਇਹ ਖਬਰ ਪ੍ਰਮੁੱਖਤਾ ਦੇ ਨਾਲ ਚਲਾਉਣ ਦੇ ਲਈ ਅਸੀਂ ਲੋਕਾਂ ਦੇ ਨਾਲ। ਜਿਸ ਤਰ੍ਹਾਂ ਹੋਲਾ ਮਹੱਲਾ ਚੱਲਦਾ ਹੈ ਇਹ ਰੋਡ ਦੇ ਉੱਤੇ ਆਉਣਾ ਕੀ ਲੱਗਦਾ ਸੇਫ ਨਹੀਂ ਹੈ? ਸੇਫ ਹੈਗਾ? ਨਹੀਂ ਨਹੀਂ ਬਿਲਕੁਲ ਸੇਫ ਨਹੀਂ ਹੈਗਾ ਜੀ। ਅਸੀਂ ਹੁਣ ਦੇਖੋ ਅਸੀਂ ਤੁਰੇ ਹਾਂ, ਅਸੀਂ ਆਹ ਕੱਚੇ ਕੱਚੇ ਦੇ ਤੌਰਦੇ ਹਾਂ, ਪਤਾ ਨਹੀਂ ਕੌਣ ਉੱਤੇ ਗੱਡੀ ਚਾੜ ਦੇਵੇ। ਰੋਡ ਬਹੁਤ ਛੋਟੇ ਆ, 2 ਗੱਡੀਆਂ ਇਕੱਠੀਆਂ ਲੰਘ ਰਹੀਆਂ ਨਹੀਂ। ਹੁਣ ਮਗਰ ਬੱਸ ਆਉਂਦੀ ਸੀ, ਅਸੀਂ ਖੜੇ ਸੀਗੇ ਤਾਂ ਬੱਸ ਰੋਕ ਕੇ ਨਗਾਈ, ਬੱਸ ਵਾਲੇ ਨੇ ਹੌਰਨ ਮਾਰਿਆ ਕਰ ਰੋਕ ਜਾਓ ਤੇ ਅਸੀਂ ਲੰਘਣਾ ਤਾਂ ਇੱਦਾਂ ਨਗਾਈ ਹੈ। ਕਿ ਕਹਿੰਦੇ ਜੀ? ਮੈਂ ਕਿਹਾ ਬੜੇ ਬੜੇ ਟੋਏ ਆ ਜੀ, ਦੇਖੋ ਤੇ ਕਿੱਡੇ ਕਿੱਡੇ ਆ ਜੀ, ਡਰ ਲੱਗਦਾ ਜੀ ਆਲਾ ਦੁਆਲਾ ਵੀ ਬਹੁਤ। ਮੀਂਹ ਪੈ ਜਾਵੇ ਤੇ ਬੰਦਾ ਇੱਥੋਂ ਲੰਘ ਨਹੀਂ ਸਕਦਾ, ਮੀਂਹ ਪੈ ਜਾਵੇ ਤਾਂ ਟੋਆ ਦੀਦਾ ਨਹੀਂ ਹੈ ਜੀ, ਐਕਸੀਡੈਂਟ ਦੇ ਬਹੁਤ ਬੜੇ ਚਾਂਸ ਹੋ ਇੱਥੇ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਪੀਲ ਕੀ ਕਰਨਾ ਚਾਹੁੰਦੇ? ਇਕੱਠੇ ਕਰ ਦਿਓ ਅਪੀਲ ਸਰਕਾਰ ਨੂੰ। ਅਪੀਲ ਇਹੀ ਆ ਕਿ ਜੀ ਹੁਣ ਮੂਹਰੇ ਹੋਲਾ ਮਹੱਲਾ ਆ ਰਿਹਾ, ਵਿਸਾਖੀ ਆਉਣੀ ਆ ਤਾਂ ਬਹੁਤ ਦੂਰੋਂ ਸੰਗਤਾਂ ਨੇ ਆਉਣਾ ਆ ਤੇ ਰਸ਼ ਹੁੰਦਾ ਆ, ਥੋੜੇ ਰੋਡ ਚੌੜੇ ਹੋ ਜਾਣ ਤੇ ਇਹਨਾਂ ਦੀ ਦੁਆਰ 'ਚ ਬਣ ਜਾਣ ਤਾਂ ਵਧੀਆ ਗੱਲ ਆ, ਆਵਾਜਾਈ ਵਧੀਆ ਹੋ ਜੂਗੀ। ਤਾਂ ਇਹ ਸਾਡੇ ਨਾਲ ਜਿਹੜੀ ਸੰਗਤ ਸੀਗੀ ਇਹ ਪੈਦਲ ਜਾ ਰਹੇ ਆ ਸ਼੍ਰੀ ਅਨੰਦਪੁਰ ਸਾਹਿਬ ਨੂੰ, ਗੜਸ਼ੰਕਰ ਵਾਲੇ ਪਾਸੇ ਤੋਂ ਆਏ ਨੇ ਇਹ। ਹਾਲਾਤ ਜੇਕਰ ਪੈਦਲ ਜਾਣ ਵਾਲਿਆਂ ਦੇ ਇਹੋ ਜਿਹੇ ਨੇ ਤਾਂ ਗੱਡੀਆਂ ਮੋਟਰਾਂ ਵਾਲਿਆਂ ਦੇ ਹਾਲਾਤ ਕੀ ਹੁੰਦੇ ਹੋਗੇ? ਕਿਉਂਕਿ ਜੋ ਤੁਹਾਨੂੰ ਰੋਡ ਦੇ ਜਦੋਂ ਆਪਾਂ ਦਰਸ਼ਨ ਕਰਾਏ ਆਹ ਹਾਲਾਤ ਨੇ ਰੋਡ ਦੇ, ਕੀ ਲੱਗਦਾ ਹੈ ਕਿ ਇਹ ਰੋਡ ਨੂੰ 4 ਵਿਧਾਨ ਸਭਾ ਹਲਕੇ ਲੱਗਦੇ ਨੇ ਅਤੇ 2 ਜ਼ਿਲ੍ਹੇ ਲੱਗਦੇ ਨੇ ਇਸ ਰੋਡ ਨੂੰ, ਅਤੇ ਉਸ 'ਚ ਰੋਡ ਦੇ ਹਾਲਾਤ ਕੀ ਹੈ ਉਹ ਤੁਹਾਡੇ ਸਾਹਮਣੇ ਆ, ਉਹ ਤਸਵੀਰਾਂ ਤੁਹਾਨੂੰ ਆਪਾਂ ਦਿਖਾਈਆਂ, ਸਾਨੂੰ ਇਹ ਸਾਡੇ ਵੀਰ ਮਿਲ ਗਏ, ਆਪਾਂ ਇਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਗੱਲਬਾਤ ਇਹਦੇ ਨਾਲ ਕੀਤੀ ਵੀ ਆ ਹਾਲਾਤ ਰੋਡ ਦੇ ਦੇਖ ਲਿਓ ਕਿਸ ਤਰ੍ਹਾਂ ਦੇ, ਆਪਾਂ ਹਾਲਾਤ ਤੁਹਾਨੂੰ ਰੋਡ ਦੇ ਦਿਖਾਏ ਅੱਜ, ਅਤੇ ਇਹ ਮੇਰੇ ਭਰਾ ਪ੍ਰਾਈਮ ਪੰਜਾਬ ਦੇ ਉੱਤੇ ਤੁਹਾਨੂੰ ਆਪਾਂ ਸਾਰਾ ਦਿਖਾਵਾਂਗੇ, ਆਹ ਕਾਰਡ ਲੈ ਜਿਓ ਤਾਂ ਆਹ ਦੇਖ ਲਓ ਕਿਸ ਤਰ੍ਹਾਂ ਗੱਡੀਆਂ ਕ੍ਰੋਸ ਹੁੰਦੀਆਂ, ਇਸ ਤਰ੍ਹਾਂ ਦੇਖੋ ਕਿਸ ਤਰ੍ਹਾਂ ਬੰਦਾ ਆਪ ਵੀ ਬਚਿਆ ਹੈ ਨਾ, ਇਸ ਤਰ੍ਹਾਂ ਗੱਡੀਆਂ ਇੱਥੇ ਕ੍ਰੋਸ ਹੁੰਦੀਆਂ ਅਤੇ ਭਾਵੇਂ ਖੱਡਾ ਹੈ।
ਬਿਲਕੁਲ ਰੋਡ ਦੇ ਉੱਤੇ ਖੱਡਾ ਇਹ ਆ ਹਾਲਾਤ ਬਣੇ ਪਏ ਨੇ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਪਾਸੇ ਜਾਂਦੇ ਜਦੋਂ ਆਪਾਂ ਜਾਂ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਪਾਸੇ ਤੋਂ ਆਉਂਦੇ ਹਾਂ ਇਸ ਤਰ੍ਹਾਂ ਦੇ ਹਾਲਾਤ ਨੇ।